रुको रुको दोस्तों, उस वीडियो में स्किप करने की गलती जमा ना कर लो। मेरी लिखाई देख के जो तुम वीडियो छोड़ोगे तो इस बीच किन्नी इंपोर्टेंट चीज़ा ने यह तुम मिस कर दोगे। दोस्तों पिछली बार सब इंस्पैक्टर के कॉन्स्टेबल के एग्जाम में इस भी जी वीडियो है, इस PDF है जी मेरे को, जोड़े मेरी खुद के हाथ तो लिखे हुए नोट्स ने, इस बच्चों चार क्वेश्चन आए थे एग्जाम में, तो करके यह गलती ना करो कि वीडियो में स्किप कर दो कि राइटिंग समझ ही नहीं आ रही। मैं बोल रहा हाँ, तुम राइट डाउन करते रहो, जोड़े जोड़े मेन पॉइंट है वह मैं दस दाँगा तुम्हें, यही मेन पॉइंट है नोट डाउन जरूर कर लो। अगे अगे जिम्मे आप चलेंगे राइटिंग भी थोड़ी जी साफ होंगी रहो, तो समझ भी आती रहो। बट शुरू तो शुरू करते हैं, सब तो पहला कि भारतीय संविधान का एक अपन सोच सोच आई, अपने जिहड़े भी नेते से अपने है ना, उन्होंने माइंड में सोच आई कि भारत का अलग संविधान होना चाहिए है। इस तो बाद इन्होंने की काम किया, कॉन्स्टिट्यूशन असैम्बली यानी संविधान सभा का निर्माण किया। क्यों किया? ताकि संविधान का निर्माण कर सकन। तो इस बारे सब तो पहला आप स्टार्ट करते हैं, क्योंकि सब तो पहला पॉइंट है कि कॉन्स्टिट्यूशन असैम्बली यानी भारतीय संविधान की असैम्बली का गठन कदों होया तो किवें होया, तो इस बीच सारे मेन पॉइंट ने किवें कदों कित्थे होया। सब तो पहला कि संविधान सभा की मांग किसने की, 1895 ईस्वी में बाल गंगाधर तिलक ने की। काफ़ी इंपोर्टेंट पॉइंट है, राइट डाउन कर लो। एग्जाम में पूछा जाता है कि सब तो पहला संविधान सभा की मांग किसने की, कदों की, 1895 ईस्वी में हुई थी, तो बाल गंगाधर तिलक ने की। इस बात बाल गंगाधर तिलक ने स्वराज बिल द्वारा सब तो पहला संविधान सभा की बिल सभा संविधान सभा की मांग की सी। बाल गंगाधर ने 1895 ईस्वी में स्वराज बिल पेश किया। एग्जाम में पूछा जा सकता है कि स्वराज बिल किस द्वारा पेश किया गया से, तो बाल गंगाधर तिलक द्वारा पेश किया गया से। इंपोर्टेंट पॉइंट है, यह लिख लियो। तो उस बिल के नाल ही जोड़ के इसने संविधान सभा की मांग भी कर दी। इस बाद 1922 आ गई, 22 महात्मा गांधी ने भी यह मांग जायज़ लगी, तो उसने भी इसका साथ दिता। 1922 ईस्वी में महात्मा गांधी ने भी संविधान सभा की डिमांड करना शुरू कर दी। इस बाद 1934 ईस्वी MN रॉय हुए, जो कि कम्यूनिस्ट पार्टी के लीडर से, जिमें अपने हुण कांग्रेस है, अकाली है, आम आदमी पार्टी है, उस टाइम एक पार्टी से कम्यूनिस्ट लीडर की पार्टी से, मतलब कि उसका नाम से कम्यूनिस्ट पार्टी, तो उसके लीडर से MN रॉय। 1934 की गल, यह संविधान सभा दी उसने प्रोपर डिमांड करनी स्टार्ट कर दी, क्योंकि पार्टी सी उसनों की नेता बन की इच्छुक से, भी हाँ मैं PM CM कुछ बन जाएगा, तो करके इन्हें ही मुद्दा चक लिया कि सानू अलग संविधान चाहिए और संविधान सभा की मंग करनी स्टार्ट कर दी, यानी संविधान सभा की मंग स्टार्ट कर दी। फिर 1938 हुआ, जवाहरलाल नहरू ने जल्द संविधान सभा का गठन कर दिता। जवाहरलाल नहरू कौन से? कांग्रेस का प्रधान से उस टाइम, मेन बंदा जोड़ा से जवाहरलाल नहरू से। नहरू जी ने संविधान सभा अडल्ट सफरेज इलैक्शन स्टार्ट किए। एग्जाम में पॉइंट पूछा जाता है कि अडल्ट सफरेज इलैक्शन क्यों अते किसने शुरू किया, तो नहरू जी द्वारा ही शुरू किया गया सी। तो अडल्ट सफरेज इलैक्शन द्वारा घोषणा की गई कि संविधान की रचना लिए वोटिंग की जाएगी, मतलब कि अपने अपने इंडियंस विच ही जी वोटिंग कराएगी, तो जिस विच कहा गया कि कौन कौन संविधान सभा के गठन बारे इच्छुक है वह वोट करो। फिर की होगा 1942 आ गए, इस मंग नूं अंग्रेजा द्वारा स्वीकार कर लिया गया। 1942 ईस्वी में वोटिंग हुई, तो काफ़ी जनता चाहती सी कि हाँ अपना अलग तो संविधान होना चाहिए। फिर कि नहरू जी अंग्रेजा को गए 1942 ईस्वी में, तो अंग्रेजा ने यह स्वीकार कर लिया कि हाँ जी थोड़ा बन जाएगा। 1942 ईस्वी क्रिप्स प्रस्ताव ते 1942 भारत छड अंदोलन भी शुरू होया। यह दो पॉइंट याद रखियो, क्रिप्स प्रस्ताव बारे बहुत ही ज़्यादा एग्जाम में क्वेश्चन बनते हैं, तो यह याद रखियो कदों दिता गया सी क्रिप्स का प्रस्ताव, 1942 ईस्वी में, तो एक सी भारत छड्डो अंदोलन, यह कदों स्टार्ट होया सी, यह भी 1942 ईस्वी में ही होया सी। तो एग्जैक्ट डेट है जी 11 मार्च 1942, अंग्रेजा वालों क्रिप्स प्रस्ताव आया, जिसके अध्यक्ष कौन सी? स्ट्रेफोर्ड क्रिप्स से। एग्जाम में पॉइंट बनता है कि क्रिप्स जी प्रस्ताव से उसका मेन प्रेजिडेंट कौन सी, तो स्ट्रेफोर्ड क्रिप्स याद रखियो। तो क्रिप्स प्रस्ताव भारत में कदों आया सी? 11 मार्च 1942 ईस्वी में भारत में आया सी। अते इस तो बाद 22 मार्च 1942 ईस्वी में क्रिप्स प्रस्ताव की जानकारी दिती, भारत में संविधान तुसी इन शर्तों नाल बना सकते हो। देखो सिंपल जा तो ब्रीफ विच दस देना, 11 मार्च 1942 ईस्वी में क्रिप्स प्रस्ताव भारत में आया, जिसका अध्यक्ष से स्टेफोर्ड क्रिप्स। हुण स्टेफोर्ड क्रिप्स ने कि
ਜਿਹੜਾ ਅਧਿਆਕਸ਼ ਦੀ ਸਟੇ ਫੋਰਡ ਕ੍ਰਿਪਸ ਇਹ 11 ਤੋਂ 22 ਮਾਰਚ ਤੱਕ ਭਾਰਤ ਵਿੱਚ ਰਿਹਾ ਅਤੇ ਉਸਨੇ ਸਾਰੀ ਜਾਂਚ ਕੀਤੀ ਅਤੇ ਜਾਣਕਾਰੀ ਦਿੱਤੀ ਕਿ ਭਾਰਤ ਵਿੱਚ ਜੇ ਤੁਸੀਂ ਸੰਵਿਧਾਨ ਬਣਾਉਣਾ ਚਾਹੁੰਦੇ ਹੋ ਐਂਡ ਕੁਝ ਸ਼ਰਤਾਂ ਉਹਨਾਂ ਦੇ ਸਾਹਮਣੇ ਰੱਖਤੀ, ਇਹ ਸ਼ਰਤਾਂ ਮੰਨੋ ਫਿਰ ਤੁਸੀਂ ਆਪਣਾ ਭਾਰਤੀ ਸੰਵਿਧਾਨ ਬਣਾ ਸਕਦੇ ਹੋ। ਪਰ ਇਸ ਤੋਂ ਬਾਅਦ ਕੀ ਹੋਇਆ, ਮੁਸਲਿਮ ਲੀਗ ਅਤੇ ਕਾਂਗਰਸ ਨੇ ਕ੍ਰਿਪਸ ਦੇ ਜਿਹੜੀ ਵੀ ਇਹ ਡਿਮਾਂਡ ਸੀ, ਜਿਹੜੀ ਵੀ ਸ਼ਰਤਾਂ ਸੀ, ਉਹਨਾਂ ਨੂੰ ਮਨ੍ਹਾ ਕਰ ਦਿੱਤਾ ਕਿ ਅਸੀਂ ਤਾਂ ਆਪਦੇ ਲੈਵਲ 'ਤੇ ਹੀ ਬਣਾਵਾਂਗੇ, ਨਾ ਤੁਹਾਡੀ ਕੋਈ ਸ਼ਰਤਾਂ ਮੰਨਾਂਗੇ, ਨਾ ਹੀ ਕੋਈ ਤੁਹਾਡੀ ਗੱਲ ਮੰਨਾਂਗੇ। ਇਸ ਤੋਂ ਬਾਅਦ 1945 ਈਸਵੀ ਵਿੱਚ ਬ੍ਰਿਟੇਨ ਵਿੱਚ ਚੋਣਾਂ ਹੁੰਦੀਆਂ, ਇਹ ਮੇਨ ਪੁਆਇੰਟ ਆ ਜਿੱਥੇ ਆਪਣਾ ਭਾਰਤੀ ਸੰਵਿਧਾਨ ਦੀ ਹੋਂਦ ਰੱਖੀ ਗਈ ਸੀ। 1945 ਵਿੱਚ ਬ੍ਰਿਟੇਨ, ਜਿਨ੍ਹਾਂ ਦਾ ਆਪਾਂ ਗੁਲਾਮ ਸੀ, ਇੰਗਲੈਂਡ ਦੇ ਆਪਾਂ ਗੁਲਾਮ ਸੀ, ਉੱਥੇ ਚੋਣਾਂ ਹੁੰਦੀਆਂ ਅਤੇ ਨਵਾਂ ਪ੍ਰਧਾਨ ਮੰਤਰੀ ਬਣ ਜਾਂਦਾ ਹੈ ਜਿਸਦਾ ਨਾਂ ਸੀ ਸਰ ਕਲਾਇਮੈਂਟ ਬੈਂਟਲੀ। ਇਸ ਬੰਦੇ ਨੇ ਬਹੁਤ ਹੀ ਹੈਲਪ ਕੀਤੀ ਹੈ ਆਪਣੀ ਭਾਰਤੀ ਸੰਵਿਧਾਨ ਬਣਾਉਣ ਵਿੱਚ, ਅਤੇ ਅੱਗੇ ਅੱਗੇ ਚਲੋ ਦੇਖਦੇ ਹਾਂ ਕੀ ਕੁਛ ਕੀਤਾ ਇਹਨੇ। ਐਂਡ ਇਗਜ਼ਾਮ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਭਾਰਤ ਐਂਡ ਇਗਜ਼ਾਮ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਭਾਰਤ ਦੀ ਆਜ਼ਾਦੀ ਵੇਲੇ ਇੰਗਲੈਂਡ ਯਾਨੀ ਬ੍ਰਿਟੇਨ ਦਾ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਕੌਣ ਸੀ, ਤਾਂ ਸਰ ਕਲਾਇਮੈਂਟ ਬੈਂਟਲੀ ਤੁਸੀਂ ਯਾਦ ਰੱਖਿਓ। ਅਤੇ ਜਦੋਂ ਕੈਬਨਿਟ ਮਿਸ਼ਨ ਭਾਰਤ ਆਇਆ ਸੀ ਤਾਂ ਇਸ ਦੀ ਘੋਸ਼ਣਾ ਵੀ ਇਸਨੇ ਸਰ ਕਲਾਇਮੈਂਟ ਬੈਂਟਲੀ ਨੇ ਕੀਤੀ ਸੀ। ਕੈਬਨਿਟ ਮਿਸ਼ਨ ਜਦੋਂ ਜਿਹੜੀ ਇਹ ਮੀਟਿੰਗ ਹੋਈ ਸੀ ਕੈਬਨਿਟ ਮਿਸ਼ਨ ਦੀ, ਤਾਂ ਇਹ ਕਿਹਨੇ ਭੇਜੀ ਸੀ, ਸਰ ਕਲਾਇਮੈਂਟ ਬੈਂਟਲੀ ਨੇ ਭੇਜੀ ਸੀ, ਕਿਉਂਕਿ ਉਹ ਕਾਫੀ ਚੰਗੇ ਵਿਚਾਰਾਂ ਦਾ ਮਾਲਕ ਸੀ। ਉਸਨੇ ਕੀ ਕਿਹਾ ਵੀ ਨਹੀਂ, ਆਪਾਂ ਕਿਉਂ ਗੁਲਾਮ ਰੱਖਣਾ ਭਾਰਤ ਨੂੰ, ਭਾਰਤ ਨੂੰ ਆਜ਼ਾਦ ਕਰ ਦਿੱਤਾ ਜਾਵੇ ਜੇ ਅਗਲੇ ਕਹਿੰਦੇ ਆ ਉਹਨਾਂ ਦਾ ਦੇਸ਼ ਹੈ, ਜੇ ਅਗਲੇ ਕਹਿੰਦੇ ਆ ਅਸੀਂ ਅਲੱਗ ਸੰਵਿਧਾਨ ਬਣਾਵਾਂਗੇ, ਅਲੱਗ ਆਪਦਾ ਕਾਨੂੰਨ ਰੂਲ ਬਣਾਵਾਂਗੇ, ਤਾਂ ਉਹਨਾਂ ਨੂੰ ਬਣਾਉਣ ਦਿਓ। ਤਾਂ ਇਸ ਚੀਜ਼ ਵਾਸਤੇ ਸਰ ਕਲਾਇਮੈਂਟ ਮੈਂਟਲੀ ਨੇ ਕੈਬਨਿਟ ਮਿਸ਼ਨ ਭਾਰਤ ਭੇਜਿਆ। ਅਤੇ ਇਸ ਦੇ ਤਹਿਤ ਮਾਊਂਟ ਬੇਟਨ ਯੋਜਨਾ ਭਾਰਤ ਆਉਣ ਦੀ ਘੋਸ਼ਣਾ ਵੀ ਸਰ ਕਲਾਇਮੈਂਟ ਮੈਂਟਲੀ ਨੇ ਕੀਤੀ। ਸਭ ਤੋਂ ਪਹਿਲਾਂ ਹੁਣ ਆਪਾਂ ਕੈਬਨਿਟ ਮਿਸ਼ਨ ਬਾਰੇ ਗੱਲ ਕਰ ਲੈਂਦੇ ਹਾਂ। ਕਾਫੀ ਵਾਰ ਐਗਜ਼ਾਮ ਵਿੱਚ ਕੁਐਸਚਨ ਬਣਦੇ ਨੇ ਕਿ ਕੈਬਨਿਟ ਮਿਸ਼ਨ ਕਦੋਂ ਆਇਆ, ਮਾਰਚ 1946 ਈਸਵੀ ਵਿੱਚ ਭਾਰਤ ਆਇਆ, ਕਿਸ ਦੁਆਰਾ ਭੇਜਿਆ ਗਿਆ, ਸਰ ਕਲਾਇਮੈਂਟ ਮੈਂਟਲੀ ਦੁਆਰਾ ਭੇਜਿਆ ਗਿਆ। ਕੀ ਹੋਇਆ ਸੀ, ਮਾਰਚ 1946 ਈਸਵੀ ਵਿੱਚ ਸਰ ਕਲਾਇਮੈਂਟ ਮੈਂਟਲੀ ਨੇ ਇੱਕ ਕਮੇਟੀ ਦਾ ਗਠਨ ਕੀਤਾ ਜਿਸ ਨੂੰ ਕੈਬਨਿਟ ਮਿਸ਼ਨ ਦੇ ਨਾਮ ਨਾਲ ਜਾਣਿਆ ਗਿਆ। ਅਤੇ ਕੈਬਨਿਟ ਮਿਸ਼ਨ ਦੇ 3 ਮੈਂਬਰ ਸਨ, ਇੱਕ ਤਾਂ ਸੀ ਸਟੇ ਫੋਰਡ ਕ੍ਰਿਪਸ ਜੋ ਪਹਿਲਾਂ ਵੀ ਭਾਰਤ ਆ ਚੁੱਕਿਆ ਸੀ, ਉਸ ਤੋਂ ਬਾਅਦ ਸੈਕਿੰਡ ਜਿਹੜਾ ਮੈਂਬਰ ਸੀ ਇਸਦਾ ਪੈਥੇ ਲੋਰੈਂਸ ਸੀ ਜੋ ਕਿ ਮੇਨ ਅਧਿਆਕਸ਼ ਸੀ ਇਸ ਕਮੇਟੀ ਦਾ, ਇਸ ਤੋਂ ਬਾਅਦ ਏ ਵੀ ਅਲੈਗਜ਼ੈਂਡਰ ਦਾ। ਇਹ ਤਿੰਨੇ ਆਏ ਸੀ, ਇਗਜ਼ਾਮ ਵਿੱਚ ਪੁੱਛੇ ਜਾਂਦੇ ਨੇ ਇਹਨਾਂ ਦੇ 3 ਨਾਮ ਕਿ ਕੈਬਨਿਟ ਮਿਸ਼ਨ ਵਿੱਚ ਕੌਣ ਕੌਣ ਸ਼ਾਮਿਲ ਸੀ ਜਾਂ ਕਿੰਨੇ ਮੈਂਬਰੀ ਕਮੇਟੀ ਸੀ ਇਹ। ਤਾਂ ਯਾਦ ਰੱਖੋ 3 ਮੈਂਬਰੀ ਕਮੇਟੀ ਸੀ, ਐਂਡ ਸਟੇ ਫੋਰਡ ਕ੍ਰਿਪਸ ਅਤੇ ਪੈਥੇ ਲੋਰੈਂਸ ਐਂਡ ਏ ਵੀ ਅਲੈਗਜ਼ੈਂਡਰ, ਇਹ 3 ਸੀ। ਅਤੇ ਇਹਨਾਂ 3 ਵਿੱਚੋਂ ਮੇਨ ਬੰਦਾ ਸੀ, ਜਿਹੜਾ ਮੇਨ ਅਧਿਆਕਸ਼ ਸੀ, ਉਹ ਪੈਥੇ ਲੋਰੈਂਸ ਸੀ ਕੈਬਨਿਟ ਮਿਸ਼ਨ ਦਾ। ਇਸ ਤੋਂ ਬਾਅਦ ਇਹ 3 ਮੈਂਬਰ ਬ੍ਰਿਟੇਨ ਕੈਬਨਿਟ ਮਿਨਿਸਟਰ ਸੀ, ਇੱਕ ਮੇਨ ਪੁਆਇੰਟ ਹੈ। ਜਿਹੜੀ ਕੈਬਨਿਟ ਮਿਸ਼ਨ ਵਿੱਚ ਬੰਦੇ ਸੀ ਜਿਹੜੇ ਵੀ ਇਹ 3 ਭੇਜੇ ਸੀ, ਇਹ ਜਿਹੜੇ ਇੰਗਲੈਂਡ ਦੇ ਕੈਬਨਿਟ ਮਿਨਿਸਟਰ ਸਨ ਜੋ ਭਾਰਤ ਆਏ ਸਨ, ਅਤੇ ਕੈਬਨਿਟ ਮਿਸ਼ਨ ਦੇ ਥਰੂ 2 ਗੱਲਾਂ ਸਾਹਮਣੇ ਰੱਖੀਆਂ। ਇਹਨਾਂ 3 ਬੰਦਿਆਂ ਨੇ ਜਿਹੜੇ ਕੈਬਨਿਟ ਮਿਸ਼ਨ 'ਚ ਸ਼ਾਮਿਲ ਸੀ, ਇਹਨੇ ਭਾਰਤੀਆਂ ਮੂਹਰੇ 2 ਗੱਲਾਂ ਸਾਹਮਣੇ ਰੱਖੀਆਂ। ਪਹਿਲੀ ਗੱਲ ਇਹ ਸੀ ਕਿ ਭਾਰਤੀ ਸੰਵਿਧਾਨ ਹੈ, ਮਤਲਬ ਭਾਰਤੀ ਸਭਾ ਦਾ ਗਠਨ ਹੋਵੇਗਾ। ਉਹਨਾਂ ਨੇ ਕਲੀਅਰ ਕਰਤਾ 3 ਨੇ ਇਹਨਾਂ ਨੇ ਕਿ ਭਾਰਤੀ ਸੰਵਿਧਾਨ ਦਾ ਗਠਨ ਹੋਵੇਗਾ, ਅਤੇ ਜਿਹੜਾ ਭਾਰਤੀ ਸੰਵਿਧਾਨ ਹੋਵੇਗਾ ਉਹ ਭਾਰਤ ਦੇ ਲੋਕਾਂ ਦੁਆਰਾ ਹੀ ਲਿਖਿਆ ਜਾਵੇਗਾ। ਦੂਜੀ ਗੱਲ ਇਹਨਾਂ ਨੇ ਚੰਗੀ ਗੱਲ ਕੀਤੀ, ਜਦੋਂ ਤੱਕ ਸੰਵਿਧਾਨ ਨਹੀਂ ਬਣਦਾ ਉਦੋਂ ਤੱਕ ਇੰਟਰੀਮ ਗੌਰਮੈਂਟ ਯਾਨੀ ਅੰਤਰੀਮ ਸਰਕਾਰ ਦਾ ਗਠਨ ਕੀਤਾ ਜਾਵੇ ਜਿਸ ਵਿੱਚ ਭਾਰਤੀ ਹੀ ਸ਼ਾਮਿਲ ਹੋਣਗੇ। ਇਹ ਗੱਲ ਇਹ ਪੁਆਇੰਟ ਸੈਕਿੰਡ ਪੁਆਇੰਟ ਅਤੇ ਫਸਟ ਪੁਆਇੰਟ ਕਾਫੀ ਵਾਰ ਇਗਜ਼ਾਮ ਵਿੱਚ ਪੁੱਛਿਆ ਜਾਂਦਾ, ਇੰਟਰੀਮ ਗੌਰਮੈਂਟ ਬਾਰੇ ਵੀ ਕੁਐਸਚਨ ਬਣਦੇ ਨੇ ਇਗਜ਼ਾਮ ਵਿੱਚ, ਦੋਸਤੋ ਯਾਦ ਰੱਖਿਓ। ਹੁਣ ਕੀ ਹੋਇਆ, ਜਦੋਂ ਭਾਰਤ ਵਿੱਚ ਕੈਬਨਿਟ ਮਿਸ਼ਨ ਨੇ ਇਹ 2 ਪੁਆਇੰਟ ਸਾਹਮਣੇ ਰੱਖ ਦਿੱਤੇ, ਹੁਣ ਭਾਰਤ ਵਿੱਚ ਕੀ ਚੱਲ ਰਿਹਾ ਸੀ, ਇੱਕ ਪਾਸੇ ਤਾਂ ਭਾਰਤੀ ਸੰਵਿਧਾਨ ਦੇ ਗਠਨ ਹੋਣ ਦੀਆਂ ਪ੍ਰਕਿਰਿਆਵਾਂ ਸਟਾਰਟ ਹੋ ਰਹੀਆਂ ਸੀ, ਇੱਕ ਪਾਸੇ ਹੋ ਰਿਹਾ ਸੀ ਕਿ ਜਦੋਂ ਤੱਕ ਸੰਵਿਧਾਨ ਨਹੀਂ ਬਣਦਾ ਆਪਾਂ ਅੰਤਰਿਮ ਸਰਕਾਰ ਚਲਾ ਲਈਏ ਜਾਂ ਬਣਾ ਲਈਏ। ਅਤੇ ਸੰਵਿਧਾਨ ਸਭਾ ਦਾ ਗਠਨ ਇਸ ਸਮੇਂ ਭਾਰਤ ਵਿੱਚ, ਮਤਲਬ ਹੁਣ ਕੀ ਆਪਾਂ ਗੱਲ ਕਰ ਰਹੇ ਹਾਂ, ਸੰਵਿਧਾਨ ਸਭਾ ਦੇ ਗਠਨ ਵਿੱਚ ਕੀ ਪ੍ਰੋਬਲਮ ਆਈ, ਮਤਲਬ ਕਿਵੇਂ ਹੋਇਆ। ਇਸ ਸਮੇਂ ਭਾਰਤ 3 ਭਾਗਾਂ ਵਿੱਚ ਵੰਡਿਆ ਹੋਇਆ ਸੀ, ਭਾਰਤ ਆਪਣਾ ਜਿਹੜਾ ਵੀ ਸੀ 3 ਤਰ੍ਹਾਂ ਦੇ ਲੋਕਾਂ ਨੇ, ਮਤਲਬ ਕਿ ਰਾਜ ਸੀ 3 ਤਰ੍ਹਾਂ ਦੇ ਲੋਕਾਂ ਦਾ। ਸਭ ਤੋਂ ਪਹਿਲਾਂ ਬ੍ਰਿਟਿਸ਼ ਇੰਡੀਆ ਏਰੀਆ ਅੰਗਰੇਜ਼ਾਂ ਦਾ ਰਾਜ ਸੀ, ਜਿਨ੍ਹਾਂ ਖੇਤਰਾਂ 'ਤੇ ਉਹ ਏਰੀਆ ਸੀ। ਉਸ ਤੋਂ ਬਾਅਦ ਕਮਿਸ਼ਨਰੀ ਏਰੀਆ ਜਿੱਥੇ ਅੰਗਰੇਜ਼ਾਂ ਦੁਆਰਾ ਛੱਡੇ ਹੋਏ ਭਾਰਤੀ ਜਿਹੜੇ ਉੱਚ ਅਧਿਕਾਰੀ ਨੇ ਉਹ ਨਿਯੁਕਤ ਕੀਤੇ ਹੋਏ ਸੀ। ਤੀਜੀ ਸੀ ਕਿੰਗਸ ਏਰੀਆ, ਮਤਲਬ ਕਿ ਦੇਸੀ ਰਿਆਸਤਾਂ ਜਿਨ੍ਹਾਂ ਦੇ ਰਾਜੇ ਮਹਾਰਾਜੇ ਸਨ ਉਹਨਾਂ ਦੇ ਏਰੀਏ।
ਤਾਂ ਜਿਹੜੇ ਭਾਰਤੀ ਸੰਵਿਧਾਨ ਦੇ ਮੁੱਢਲੇ ਸੀ, ਸੰਵਿਧਾਨ ਬਣਾਉਣ ਦੇ ਹੱਕ ਵਿੱਚ ਸੀ, ਉਹਨਾਂ ਨੇ ਇਹ ਦੇਖਿਆ ਕਿ ਭਾਰਤੀ ਆਪਣਾ ਭਾਰਤ ਤਿੰਨ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ। ਹੁਣ ਇਹਨਾਂ ਨਾਲ ਹੀ ਜਿਹੜਾ ਮਤਭੇਦ ਸੀ, ਇਹਨਾਂ ਨਾਲ ਹੀ ਵਿਚਾਰ ਵਟਾਂਦਰੇ ਕਰਕੇ ਸੰਵਿਧਾਨ ਸਭਾ ਦਾ ਗਠਨ ਕਰਨ ਲਈ ਚੁਣਾਵ ਦੀ ਪ੍ਰਕਿਰਿਆ ਸਟਾਰਟ ਕਰ ਦਿੱਤੀ। ਸੰਵਿਧਾਨ ਸਭਾ ਦੇ ਮੈਂਬਰਾਂ ਦੀ ਕੁੱਲ ਗਿਣਤੀ ਸੀ 389 ਸਦੱਸ, ਮਤਲਬ ਵੋਟਿੰਗ ਹੋਈ ਸੀ ਇਹਨਾਂ ਤਿੰਨਾਂ ਖੇਤਰਾਂ ਵਿੱਚ, ਉਹਨਾਂ ਵਿੱਚ 389 ਸਦੱਸ ਚੁਣੇ ਗਏ ਅਤੇ ਬ੍ਰਿਟਿਸ਼ ਇੰਡੀਆ ਦੇ ਸੀ ਜਿਹੜੇ 292 ਮੈਂਬਰ। ਇਹ ਗੱਲ ਯਾਦ ਰੱਖੋ, ਐਗਜ਼ਾਮ ਵਿੱਚ ਪੁੱਛੀ ਜਾਂਦੀ ਹੈ ਕਿ ਭਾਰਤੀ ਸੰਵਿਧਾਨ ਸਭਾ ਦੀ ਵੋਟਿੰਗ ਵਿੱਚ ਬ੍ਰਿਟਿਸ਼ ਇੰਡੀਆ ਦੇ ਕਿੰਨੇ ਮੈਂਬਰ ਇਨਕਲੂਡ ਸੀ, ਤਾਂ 292 ਸੀ, ਅਤੇ ਕਮਿਸ਼ਨਰੀ ਖੇਤਰ ਦੇ ਸੀ ਜਿਹੜੇ ਉਹ 4 ਮੈਂਬਰ ਇਨਕਲੂਡ ਸੀ, ਅਤੇ ਦੇਸੀ ਰਿਆਤ ਦੇ 93 ਮੈਂਬਰ ਇਨਕਲੂਡ ਸੀ। ਇਸ ਤੋਂ ਬਾਅਦ ਸੰਵਿਧਾਨ ਸਭਾ ਦੇ ਗਠਨ ਲਈ ਇਲੈਕਸ਼ਨ ਹੋਇਆ, ਮਤਲਬ ਕਿ ਸੰਵਿਧਾਨ ਸਭਾ ਦੇ ਗਠਨ ਵਾਸਤੇ, ਮਤਲਬ ਕਿ ਨਿਰਮਾਣ ਵਾਸਤੇ ਇਲੈਕਸ਼ਨ ਹੋਇਆ ਜੁਲਾਈ ਅਤੇ ਅਗਸਤ। ਐਗਜ਼ਾਮ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਸੰਵਿਧਾਨ ਸਭਾ ਦਾ ਗਠਨ ਕਦੋਂ ਹੋਇਆ ਸੀ, ਕਿਹੜੇ ਮੰਥ ਵਿੱਚ ਹੋਇਆ ਸੀ, ਜੁਲਾਈ ਅਤੇ ਅਗਸਤ ਦੇ ਵਿਚਕਾਰ ਹੋਇਆ ਸੀ, ਜਿਸ ਵਿੱਚ ਵੋਟਿੰਗ ਹੋਈ, ਇਲੈਕਸ਼ਨ ਹੋਏ, ਜਿਸ ਵਿੱਚ ਕਾਂਗਰਸ ਦੇ ਉਮੀਦਵਾਰ ਸੀ। ਤੁਸੀਂ ਇੱਥੇ ਕਨਫਿਊਜ਼ ਨਾ ਹੋਇਓ, ਜਿਹੜੇ ਇਹ ਪੂਰੇ ਮੈਂਬਰ ਸੀ 389, ਇਹ ਕੋਈ ਕਾਂਗਰਸ ਵਿੱਚ ਸੀ, ਕੋਈ ਮੁਸਲਿਮ ਲੀਗ ਵਿੱਚ ਸੀ ਅਤੇ ਕੋਈ ਅਦਰ ਪਾਰਟੀ ਵਿੱਚ ਸੀ, ਇਹ ਸਾਰੇ 389। ਤਾਂ ਉਸ ਵਿੱਚ ਇਲੈਕਸ਼ ਉਸ ਤੋਂ ਬਾਅਦ ਇਲੈਕਸ਼ਨ ਕਰਾਏ ਗਏ ਇਹਨਾਂ ਵਿੱਚ, ਤਾਂ ਕਾਂਗਰਸ ਨੂੰ ਕਿੰਨੀ ਮਿਲੀ, 208 ਸੀਟਾਂ ਮਿਲੀਆਂ, ਅਤੇ ਮੁਸਲਿਮ ਲੀਗ ਨੂੰ 73 ਸੀਟਾਂ ਮਿਲੀਆਂ। ਅਤੇ ਸੰਵਿਧਾਨ ਸਭਾ ਵਿੱਚ ਮਹਿਲਾਵਾਂ ਦੀਆਂ ਸੰਖਿਆ, ਇਹ ਐਗਜ਼ਾਮ ਵਿੱਚ ਪੁੱਛਿਆ ਜਾਂਦਾ, ਸੰਵਿਧਾਨ ਸਭਾ ਦੇ ਨਿਰਮਾਣ ਵਿੱਚ ਟੋਟਲ ਮਹਿਲਾਵਾਂ ਕਿੰਨੀਆਂ ਸੀ, ਤਾਂ ਯਾਦ ਰੱਖਿਓ 15, ਅਤੇ ਇੱਕ ਮੁਸਲਿਮ ਮਹਿਲਾ ਸੀ ਜਿਸ ਦਾ ਨਾਮ ਬੇਗਮ ਏਜਾਜ਼ ਰਸੂਲ ਸੀ। ਐਸਆਈ ਦੇ ਐਗਜ਼ਾਮ ਵਿੱਚ ਡਾਇਰੈਕਟ ਕੁਐਸਚਨ ਪੁੱਛਿਆ ਗਿਆ ਸੀ ਕਿ ਸੰਵਿਧਾਨ ਸਭਾ ਦੀ ਬਣਤਰ ਵਿੱਚ ਕੇਵਲ ਇੱਕ ਮੁਸਲਿਮ ਮਹਿਲਾ ਸੀ ਜਿਸ ਦਾ ਨਾਮ ਬੇਗਮ ਏਜਾਜ਼ ਰਸੂਲ ਸੀ। ਐਗਜ਼ਾਮ ਵਿੱਚ ਕੁਐਸਚਨ ਆ ਚੁੱਕਿਆ ਹੈ, ਇਹ ਪੁਆਇੰਟ ਧਿਆਨ ਨਾਲ ਆਪਣੇ ਮਾਇੰਡ ਵਿੱਚ ਸੈੱਟ ਕਰ ਲਓ। ਅਤੇ ਇੱਕ ਕੁਐਸਚਨ ਵੀ ਬਣ ਸਕਦਾ, ਹੁਣ ਨੈਕਸਟ ਐਗਜ਼ਾਮ ਵਿੱਚ ਬਣ ਸਕਦਾ ਹੈ ਕਿ ਜਿਹੜੀ 15 ਮਹਿਲਾਵਾਂ ਸੀ ਸੰਵਿਧਾਨ ਸਭਾ ਦੇ ਨਿਰਮਾਣ ਵਿੱਚ, ਉਹਨਾਂ ਵਿੱਚੋਂ ਇੱਕ ਦਲਿਤ ਮਹਿਲਾ ਵੀ ਸੀ, ਉਸਦਾ ਨਾਮ ਕੀ ਸੀ, ਦਕਸ਼ ਯਾਨੀ ਬੇਲਾ। ਪੁਆਇੰਟ ਯਾਦ ਰੱਖਿਓ, ਦਕਸ਼ ਯਾਨੀ ਬੇਲਾ ਦਲਿਤ ਮਹਿਲਾ ਸੀ, ਅਤੇ ਆਜ਼ਾਦ ਰਸੂਲ, ਬੇਗਮ ਏਜਾਜ਼ ਰਸੂਲ ਜੋ ਮੁਸਲਿਮ ਮਹਿਲਾ ਸੀ। ਇਸ ਤੋਂ ਬਾਅਦ ਦੋਸਤੋ ਕੀ ਹੁੰਦਾ, ਜਿਹੜੀ ਵੋਟਿੰਗ ਹੋਈ ਸੀ ਉਸ ਵਿੱਚ ST ਜਨਜਾਤੀ ਦੇ ਵੀ ਮੈਂਬਰ ਖੜ੍ਹੇ ਹੋਏ ਸੀ, ਜਿਨ੍ਹਾਂ ਨੂੰ 33 ਸੀਟਾਂ ਮਿਲੀਆਂ ਸੀ, ਅਤੇ ਸਿੱਖ ਧਰਮ ਨਾਲ ਵੀ ਸੰਬੰਧਿਤ ਸੀ, ਜਿਨ੍ਹਾਂ ਨੂੰ 4 ਸੀਟਾਂ ਮਿਲੀਆਂ ਸੀ ਜੋ ਕਿ ਰਿਜ਼ਰਵੇਸ਼ਨ ਸੀ, ਅਤੇ ਮੁਸਲਿਮ ਧਰਮ ਨਾਲ ਵੀ ਸੰਬੰਧਿਤ ਲੋਕ ਖੜ੍ਹੇ ਹੋਏ ਸੀ, ਤਾਂ ਉਸਨੂੰ 79 ਸੀਟਾਂ ਮਿਲੀਆਂ ਸੀ। ਇਸ ਸਭਾ ਵਿੱਚ ਮੈਂਬਰ ਦੀ ਸੰਖਿਆ ਕਿੰਨੀ ਸੀ, 389 ਸੀ। ਬ੍ਰਿਟਿਸ਼ ਦੇ ਜਿਹੜੇ ਸੀ 292 ਸੀ, ਕਮਿਸ਼ਨਰੀ ਏਰੀਆ ਦੇ ਸੀ ਜਿਹੜੇ 4 ਮੈਂਬਰ ਸੀ, ਅਤੇ ਦੇਸੀ ਰਿਆਸਤ ਦੇ 93 ਮੈਂਬਰ ਸੀ। ਠੀਕ ਹੈ, ਹੁਣ ਕੀ ਹੋਇਆ ਇਹਨਾਂ 389, ਇਹ ਗੱਲ ਮੈਂ ਉਹੀ ਰਿਪੀਟ ਕਰੀ ਜਾਂਦਾ ਜੋ ਉੱਪਰ ਮੈਂ ਆਲਰੇਡੀ ਕਰ ਦਿੱਤੀ, ਅਤੇ ਮੈਂ ਥੋੜ੍ਹਾ ਚਾਰਟ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕੀ ਹੋਇਆ, ਇਹ ਜਿਹੜੇ 389 ਮੈਂਬਰ ਹੋ ਗਏ ਖੜ੍ਹੇ, ਅਤੇ ਇਹ ਮੈਂਬਰ ਕਿਤੇ ਕਿਤੇ ਕਿਸੇ ਕਿਸੇ ਪਾਰਟੀ ਵਿੱਚ ਚਲੇ ਗਏ। ਠੀਕ ਹੈ, ਹੁਣ ਇਹਨਾਂ 389 ਮੈਂਬਰ ਦੀ ਸੀਟਾਂ 'ਤੇ ਇਲੈਕਸ਼ਨ ਹੋਏ ਜੁਲਾਈ ਅਤੇ ਅਗਸਤ ਵਿੱਚ। ਇਹ ਜਿਹੜੀ ਮੈਂ ਉੱਪਰ ਗੱਲ ਤੁਹਾਨੂੰ ਸਮਝਾਈ ਹੈ ਉਹੀ ਗੱਲ ਹੈ, ਇਹ ਚਾਰਟ ਦੇ ਥਰੂ ਸਮਝਾਈ ਜਾਂਦਾ ਮੈਂ ਕਿ ਅਤੇ ਇਲੈਕਸ਼ਨ ਹੋਏ ਜੁਲਾਈ ਅਤੇ ਅਗਸਤ 1946 ਈਸਵੀ ਵਿੱਚ, ਅਤੇ ਕਾਂਗਰਸ ਜਿੱਤੀ ਇਸ ਵਿੱਚ 258 ਸੀਟਾਂ ਨਾਲ, ਅਤੇ ਮੁਸਲਿਮ ਨੂੰ 79 ਸੀਟਾਂ ਮਿਲੀਆਂ, ਅਤੇ ਅਦਰ ਪਾਰਟੀ ਨੂੰ 15 ਸੀਟਾਂ ਮਿਲੀਆਂ। ਠੀਕ ਹੈ, ਚੋਣਾਂ ਤੋਂ ਬਾਅਦ 9 ਦਸੰਬਰ 1946 ਈਸਵੀ ਵਿੱਚ ਦਿੱਲੀ ਦੇ ਕੇਂਦਰੀ ਹਾਲ ਵਿੱਚ ਪਹਿਲੀ ਸੰਵਿਧਾਨ ਸਭਾ ਦੀ ਬੈਠਕ ਹੋਈ। ਪਿਛਲੀ ਵਾਰ ਇਹ ਹੈੱਡ ਕੋਂਸਟੇਬਲ ਦੇ ਐਗਜ਼ਾਮ ਵਿੱਚ ਪੁਆਇੰਟ ਪੁੱਛਿਆ ਗਿਆ ਹੈ, ਯਾਦ ਰੱਖਿਓ। ਮਤਲਬ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਿੱਥੇ ਅਤੇ ਕਦੋਂ ਹੋਈ, ਤਾਂ ਯਾਦ ਰੱਖਿਓ 19 ਦਸੰਬਰ 1946 ਈਸਵੀ ਵਿੱਚ ਪਹਿਲੀ ਬੈਠਕ ਹੋਈ, ਅਤੇ ਕਿੱਥੇ ਹੋਈ, ਕਿੱਥੇ ਹੋਈ, ਦਿੱਲੀ ਦੇ ਕੇਂਦਰੀ ਹਾਲ ਵਿੱਚ ਹੋਈ ਸੰਵਿਧਾਨ ਸਭਾ ਦੀ ਪਹਿਲੀ ਬੈਠਕ। ਇਸ ਪਹਿਲੀ ਬੈਠਕ ਇਹ ਸੰਵਿਧਾਨ ਦੀ ਪਹਿਲੀ ਸਭਾ ਦੀ ਬੈਠਕ ਵਿੱਚ 208 ਮੈਂਬਰ ਪਹੁੰਚੇ, ਕਿਉਂਕਿ ਇਸ ਸਮੇਂ ਮੁਸਲਿਮ ਲੀਗ ਦੇ 73 ਮੈਂਬਰ ਨੇ ਸੰਵਿਧਾਨ ਸਭਾ ਦਾ ਬਾਈਕਾਟ ਕਰ ਦਿੱਤਾ। ਕਿਉਂ ਕਰ ਦਿੱਤਾ, ਮੁਸਲਿਮ ਲੀਗ ਨੂੰ ਇਹ ਲੱਗਦਾ ਸੀ ਕਿ ਸਾਡੀ ਗਿਣਤੀ ਘੱਟ ਹੈ ਅਤੇ ਹਿੰਦੂਆਂ ਦੀ ਜਿਹੜੀ ਗਿਣਤੀ ਜ਼ਿਆਦਾ ਹੈ, ਇਸ ਪੂਰੀ ਕਮੇਟੀ ਵਿੱਚ ਹਿੰਦੂਆਂ ਦੀ ਗਿਣਤੀ ਜ਼ਿਆਦਾ ਹੈ, ਤਾਂ ਓਬਵੀਅਸ ਹਿੰਦੂ ਧਰਮ ਨੂੰ ਅਪਡੇਟ ਕਰਨ ਵਾਸਤੇ ਹੀ ਇਹ ਕਾਨੂੰਨ ਬਣਾਉਣਗੇ, ਮਤਲਬ ਹਿੰਦੂ ਧਰਮ ਵਾਸਤੇ ਹੀ ਇਹ ਕਾਨੂੰਨ ਬਣਾਉਣਗੇ। ਤਾਂ ਕਰਕੇ ਇਹਨਾਂ ਜਿਹੜੇ ਮੁਸਲਿਮ ਲੀਗ ਦੇ 73 ਮੈਂਬਰ ਸੀ, ਉਹਨਾਂ ਨੇ ਸੰਵਿਧਾਨ ਸਭਾ ਦਾ ਬਾਈਕਾਟ ਕਰ ਦਿੱਤਾ, ਕਹਿੰਦਾ ਕਿ ਤੁਸੀਂ ਜਾਓ, ਜੋ ਬਣਾਉਣਾ ਬਣਾਓ, ਅਸੀਂ ਨਹੀਂ ਇਸ ਵਿੱਚ ਇੰਕਲੂਡ ਹੁੰਦੇ। ਇਸ ਤੋਂ ਬਾਅਦ ਦੇਸੀ ਰਿਆਸਤ ਦੇ 93 ਮੈਂਬਰ ਵੀ ਨਹੀਂ ਰਲੇ, ਕਿਉਂਕਿ ਉਹਨਾਂ ਨੂੰ ਦੇਸੀ ਰਿਆਸਤ ਦੇ 93 ਮੈਂਬਰ ਸੀ ਉਹ ਰਾਜੇ ਮਹਾਰਾਜੇ ਸੀ, ਉਹਨਾਂ ਨੂੰ ਡਰ ਸੀ ਕਿ ਜੇ ਸੰਵਿਧਾਨ ਬਣ ਗਿਆ ਸਾਡੇ ਤੋਂ ਰਾਜ ਪਾਠ ਜਿਹੜਾ ਉਹ ਖੁਸ ਜਾਵੇਗਾ, ਸਾਰਾ ਕੁਝ ਸਰਕਾਰ ਆਪਣੇ ਅਧੀਨ ਕਰ ਲਵੇਗੀ। ਠੀਕ ਹੈ, ਇਸ ਤੋਂ ਬਾਅਦ ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ 9 ਦਸੰਬਰ 1946 ਈਸਵੀ ਨੂੰ ਸ਼ੁਰੂ ਹੋਈ, ਸੰਵਿਧਾਨ ਸਭਾ ਦਾ ਹੈੱਡ ਚੁਣਿਆ ਗਿਆ। ਇਹ ਪੁਆਇੰਟ ਯਾਦ ਰੱਖਿਓ, ਇੱਕ ਜਿਹੜਾ ਅਸਥਾਈ ਤੌਰ 'ਤੇ ਚੁਣਿਆ ਗਿਆ ਸੀ,
ਜਿਹੜਾ ਹੈੱਡ ਸੀ, ਚੇਅਰਮੈਨ ਸੀ ਸੰਵਿਧਾਨ ਸਭਾ ਦਾ, ਤਾਂ ਉਸਦਾ ਨਾਮ ਟੈਂਪਰੇਰੀ ਪ੍ਰੈਜ਼ੀਡੈਂਟ ਕੌਣ ਸੀ? ਉਹ ਸਚਿਦਾਨੰਦ ਸਿਨਹਾ। ਐਗਜ਼ਾਮ ਵਿੱਚ ਬਹੁਤ ਵਾਰ ਕੁਐਸਚਨ ਬਣਿਆ ਇਹ ਕਿ ਸੰਵਿਧਾਨ ਸਭਾ ਦਾ ਟੈਂਪਰੇਰੀ ਜਾਂ ਪਹਿਲਾ ਅਧਿਅਕਸ਼ ਕੌਣ ਚੁਣਿਆ ਗਿਆ ਸੀ? ਸਚਿਦਾਨੰਦ ਚੁਣਿਆ ਗਿਆ ਸੀ। ਇਹ ਮਤਲਬ ਟੈਂਪਰੇਰੀ ਦਾ ਕੀ ਮਤਲਬ ਹੈ? ਹਾਲੇ ਤੱਕ ਕੋਈ ਮੈਂਬਰ ਚੁਣਿਆ ਨਹੀਂ ਸੀ ਸੰਵਿਧਾਨ ਸਭਾ ਦਾ, ਅਤੇ ਇੱਕ ਵਾਰੀ ਇਹ ਬੰਦਾ ਬਣਾਤਾ, ਕੋਈ ਸਚਿਦਾਨੰਦ ਸਿਨਹਾ ਨਾਮ ਦਾ ਬੰਦਾ ਬਣਾਤਾ ਕਿ ਤੁਸੀਂ ਇੱਕ ਵਾਰੀ ਟੈਂਪਰੇਰੀ ਤੌਰ 'ਤੇ ਰਹੋ ਐਂਡ ਸਾਂਭ ਸੰਭਾਲ ਕਰੋ। ਠੀਕ ਹੈ, ਇਸ ਤੋਂ ਬਾਅਦ ਕੀ ਹੋਇਆ? ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਬਣਾਇਆ ਗਿਆ? ਬੀ ਐਨ ਰਾਓ। ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਸੰਵਿਧਾਨ ਸਭਾ ਦਾ ਪਹਿਲਾ ਸਲਾਹਕਾਰ ਕੌਣ ਸੀ? ਬੀ ਐਨ ਰਾਓ, ਨੋਟ ਭੀਮ ਰਾਓ ਅੰਬੇਦਕਰ ਨਹੀਂ ਇਹ। ਬੀ ਐਨ ਰਾਓ ਅਲੱਗ ਸੀ, ਭੀਮ ਰਾਓ ਅੰਬੇਦਕਰ ਅਲੱਗ ਸੀ। ਅਤੇ ਸੰਵਿਧਾਨ ਸਭਾ ਦਾ ਇਸ ਤੋਂ ਬਾਅਦ ਕੀ ਹੋਇਆ? ਦੋ ਅਗਲੇ ਹੀ ਦਿਨ, 2 ਕੁ ਦਿਨਾਂ ਵਿੱਚ ਹੀ ਪਰਮਾਨੈਂਟ ਪ੍ਰੈਜ਼ੀਡੈਂਟ ਬਣਾ ਦਿੱਤਾ ਇਹਨਾਂ ਨੇ। ਹੁਣ ਐਗਜ਼ਾਮ ਵਿੱਚ ਕੁਐਸਚਨ ਦੋ ਤਰ੍ਹਾਂ ਦੇ ਬਣਦੇ ਨੇ, ਇੱਕ ਤਾਂ ਟੈਂਪਰੇਰੀ ਪ੍ਰੈਜ਼ੀਡੈਂਟ ਬਾਰੇ ਪੁੱਛਿਆ ਜਾਂਦਾ, ਸਚਿਦਾਨੰਦ ਸਿਨਹਾ ਸੀ ਉਹ, ਅਤੇ ਪਰਮਾਨੈਂਟ ਪ੍ਰੈਜ਼ੀਡੈਂਟ ਬਾਰੇ ਪੁੱਛਿਆ ਜਾਂਦਾ, ਉਹ ਰਜਿੰਦਰ ਪ੍ਰਸਾਦ ਸੀ। ਇਸ ਨੂੰ 11 ਦਸੰਬਰ 1946 ਈਸਵੀ ਵਿੱਚ ਚੇਅਰਮੈਨ ਬਣਾਇਆ ਗਿਆ। ਮਤਲਬ ਪਰਮਾਨੈਂਟ ਬਣਾਇਆ ਸੀ ਜਿਹੜਾ ਅਧਿਅਕਸ਼, ਉਹ 11 ਦਸੰਬਰ 1946 ਨੂੰ ਬਣਿਆ ਸੀ, ਅਤੇ ਜਿਹੜਾ ਟੈਂਪਰੇਰੀ ਬਣਾਇਆ ਸੀ ਉਹ 9 ਦਸੰਬਰ 1946 ਈਸਵੀ ਨੂੰ ਬਣਾਇਆ ਸੀ। ਮਤਲਬ 2 ਦਿਨ ਦੇ ਬਾਅਦ ਹੀ, 1 ਦਿਨ ਦਾ ਗੈਪ ਛੱਡ ਕੇ ਦੂਜੇ ਦਿਨ ਹੀ ਜਿਹੜਾ ਇਹਨਾਂ ਨੇ ਪਰਮਾਨੈਂਟ ਪ੍ਰੈਜ਼ੀਡੈਂਟ ਬਣਾ ਦਿੱਤਾ। ਸੰਵਿਧਾਨ ਸਭਾ ਵਿੱਚ ਇੱਕ ਐਂਗਲੋ ਇੰਡੀਅਨ ਵੀ ਸੀ ਜਿਸ ਦਾ ਨਾਮ ਫਰੈਂਕ ਐਂਥੋਨੀ ਸੀ। ਇਹ ਵੀ ਬਹੁਤ ਵਾਰ ਪੁੱਛਿਆ ਜਾਂਦਾ ਐਗਜ਼ਾਮ ਵਿੱਚ ਸੰਵਿਧਾਨ ਸਭਾ ਦਾ। ਸੰਵਿਧਾਨ ਸਭਾ ਵਿੱਚ ਇੱਕ ਐਂਗਲੋ ਇੰਡੀਅਨ, ਮਤਲਬ ਕਿ ਅੱਧਾ ਅੰਗਰੇਜ਼ ਅੱਧਾ ਭਾਰਤੀ ਵਿਅਕਤੀ ਸੀ, ਜੋ ਜਿਸਦਾ ਨਾਮ ਕੀ ਹੁੰਦਾ? ਫਰੈਂਕ ਐਂਥੋਨੀ। ਇਸ ਤੋਂ ਇਲਾਵਾ ਫਾਰਸੀ ਸਮੁਦਾਇ ਦਾ ਵੀ ਇੱਕ ਮੈਂਬਰ ਇਨਕਲੂਡ ਸੀ ਜਿਸਦਾ ਨਾਮ ਪੀ ਐਚ ਮੋਦੀ। ਇਹ ਵੀ ਯਾਦ ਰੱਖੋ, ਦੋਨੇ ਪੁਆਇੰਟ ਕਾਫੀ ਇੰਪੋਰਟੈਂਟ ਨੇ, ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ। ਹੁਣ ਕੀ ਹੋਇਆ? 13 ਦਸੰਬਰ 1946 ਸੰਵਿਧਾਨ ਸਭਾ ਦੀ ਥਰਡ ਬੈਠਕ ਹੋਈ, ਕਿਉਂਕਿ 9 ਦਸੰਬਰ 1946 ਨੂੰ ਪਹਿਲੀ ਸੀ, ਅਤੇ 12 ਦਸੰਬਰ 1946 ਨੂੰ ਦੂਜੀ ਬੈਠਕ ਸੀ, 13 ਦਸੰਬਰ 1946 ਈਸਵੀ ਨੂੰ ਤੀਜੀ ਬੈਠਕ ਬੁਲਾਈ ਗਈ। ਸਿੰਪਲ ਜੀ ਗੱਲ ਇਹਦਾ। ਅਤੇ ਸੰਵਿਧਾਨ ਦੀ ਪ੍ਰਸਤਾਵਨਾ ਪੇਸ਼ ਕੀਤੀ ਗਈ ਕਦੋਂ ਕੀਤੀ ਗਈ? ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਸੰਵਿਧਾਨ ਦੀ ਪ੍ਰਸਤਾਵਨਾ ਸਭ ਤੋਂ ਪਹਿਲੀ ਵਾਰ ਕਦੋਂ ਪੇਸ਼ ਕੀਤੀ ਗਈ ਸੀ? 13 ਦਸੰਬਰ 1946 ਤੀਜੀ ਮੀਟਿੰਗ ਵਿੱਚ ਸੰਵਿਧਾਨ ਪ੍ਰਸਤਾਵਨਾ ਜਵਾਹਰ ਲਾਲ ਨਹਿਰੂ ਨੇ ਪੇਸ਼ ਕੀਤੀ ਸੀ। ਐਗਜ਼ਾਮ ਵਿੱਚ ਇਹ ਵੀ ਪੁੱਛਿਆ ਜਾਂਦਾ ਹੈ ਕਿ ਸੰਵਿਧਾਨ ਸਭਾ ਦੀ ਪਹਿਲੀ ਜਿਹੜੀ ਪ੍ਰਸਤਾਵਨਾ ਸੀ ਉਹ ਕਿਸ ਦੁਆਰਾ ਪੇਸ਼ ਕੀਤੀ ਗਈ ਸੀ ਅਤੇ ਕਦੋਂ? 13 ਦਸੰਬਰ 1946 ਅਤੇ ਜਵਾਹਰ ਲਾਲ ਨਹਿਰੂ ਦੁਆਰਾ ਇਹ ਪੇਸ਼ ਕੀਤੀ ਗਈ ਸੀ। ਸੰਵਿਧਾਨ ਸਭਾ ਲਾਲ ਨਹਿਰੂ ਜੀ ਨੇ ਤਾਂ ਪੇਸ਼ ਕਰਤੀ ਜਿਹੜੀ ਪ੍ਰਸਤਾਵਨਾ ਸੀ, ਇਸ ਤੋਂ ਬਾਅਦ ਕਿ ਗੱਲਾਂ ਬਾਤਾਂ ਹੋਈਆਂ, ਵਿਚਾਰ ਵਟਾਂਦਰੇ ਹੋਏ, ਤਾਂ 22 ਜਨਵਰੀ ਆ ਗਏ। ਓਕੇ, 22 ਜਨਵਰੀ ਤੱਕ ਪੂਰੀ ਇਸ ਵਾਰ ਇਸ ਸੰਵਿਧਾਨ ਦੀ ਪ੍ਰਸਤਾਵਨਾ ਬਾਰੇ ਡਿਸਕਸ ਹੋਇਆ, 22 ਜਨਵਰੀ ਆ ਗਈ। ਤਾਂ ਇਹ ਜਿਹੜਾ ਪ੍ਰਸਤਾਵ ਦਿੱਤਾ ਸੀ ਜਵਾਹਰ ਲਾਲ ਨਹਿਰੂ ਨੇ, ਤਾਂ 22 ਜਨਵਰੀ 1947 ਨੂੰ ਇਹ ਪ੍ਰਸਤਾਵ ਪਾਸ ਹੋ ਗਿਆ। ਐਗਜ਼ਾਮ ਵਿੱਚ ਪੁਆਇੰਟ ਬਣ ਸਕਦਾ ਹੈ ਕਿ ਇਹ ਪ੍ਰਸਤਾਵ ਕਦੋਂ ਪਾਸ ਹੋਇਆ ਸੀ, ਤਾਂ 22 ਜਨਵਰੀ 1947 ਤੁਸੀਂ ਯਾਦ ਰੱਖਿਓ। ਅਤੇ ਇਹ ਪ੍ਰਸਤਾਵ ਬੀ ਐਨ ਰਾਓ ਨੂੰ ਸੌਂਪ ਦਿੱਤਾ ਗਿਆ, ਵੀ ਸਾਰਿਆਂ ਨੇ ਪਾਸ ਕਰਤਾ। ਹੁਣ ਕੀ ਕੀਤਾ? ਸਾਰਿਆਂ ਨੇ ਬੀ ਐਨ ਰਾਓ ਨੂੰ ਫੜਾਤਾ ਕਿ ਤੁਸੀਂ ਜਾਓ ਇਸ ਤਰ੍ਹਾਂ ਦਾ ਸੰਵਿਧਾਨ ਬਣਾ ਕੇ ਲਿਆਓ। ਅਤੇ ਬੀ ਐਨ ਰਾਓ ਨੇ ਅਕਤੂਬਰ 1947 ਈਸਵੀ ਵਿੱਚ ਸੰਵਿਧਾਨ ਤਿਆਰ ਕਰ ਲਿਆ। ਬੀ ਐਨ ਰਾਓ ਸੀ ਜੋ, ਉਹ 22 ਜਨਵਰੀ ਜਾਂ 23 ਜਨਵਰੀ ਨੂੰ ਲਾ ਲਓ, 23 ਜਨਵਰੀ ਨੂੰ ਨਿਕਲ ਗਿਆ ਸੰਵਿਧਾਨ ਬਣਾਉਣ, ਅਤੇ ਅਕਤੂਬਰ 1947 ਵਿੱਚ ਬਣਾ ਕੇ ਤਿਆਰ ਕਰਤਾ। ਕਹਿੰਦਾ ਚੱਕੋ ਜੀ ਤੁਹਾਡਾ ਸੰਵਿਧਾਨ, ਆਹ ਪੈ ਬਣਾਇਆ ਹੋਇਆ। ਠੀਕ ਹੈ, ਅਤੇ ਇਸ ਬੀ ਐਨ ਰਾਓ ਦੁਆਰਾ ਬਣਾਇਆ ਹੋਇਆ ਸੰਵਿਧਾਨ ਵਿੱਚ ਕੀ ਸੀ? 243 ਆਰਟੀਕਲ ਸੀ ਅਤੇ 13 ਸ਼ਡਿਊਲ ਸੀ। ਐਗਜ਼ਾਮ ਵਿੱਚ ਬਣਦਾ ਇਹ ਕੁਐਸਚਨ, ਬਹੁਤ ਵਾਰ ਬਣ ਵੀ ਚੁੱਕਿਆ ਦੋਸਤੋ, ਕਿ ਬੀ ਐਨ ਰਾਓ ਦੁਆਰਾ ਅਕਤੂਬਰ ਵਿੱਚ ਜਿਹੜਾ ਸੰਵਿਧਾਨ ਬਣਾਇਆ ਗਿਆ ਸੀ ਉਸ ਵਿੱਚ ਕਿੰਨੇ ਆਰਟੀਕਲ ਸੀ ਜਾਂ ਕਿੰਨੇ ਸ਼ਡਿਊਲ ਸੀ? ਯਾਦ ਰੱਖੋ, 243 ਆਰਟੀਕਲ ਅਤੇ 13 ਸ਼ਡਿਊਲ ਸੀ। ਇਸ ਤੋਂ ਪਹਿਲਾਂ ਬੀ ਐਨ ਰਾਓ ਦੇ ਸੰਵਿਧਾਨ ਬਣਾਉਣ ਤੋਂ ਪਹਿਲਾਂ ਹੀ, ਹੁਣ ਕੀ ਹੋਇਆ, ਜਵਾਹਰ ਲਾਲ ਨਹਿਰੂ ਹੋਰੀ ਕਾਫੀ ਮਾਈਂਡਡ ਬੰਦੇ ਸੀ, ਇਹਨਾਂ ਨੇ ਕੀ ਕੀਤਾ ਵੀ ਗਿਆ ਬੀ ਐਨ ਰਾਓ ਤਾਂ ਸੰਵਿਧਾਨ ਬਣਾਉਣ, ਜੇ ਉਹ ਸੰਵਿਧਾਨ ਹਾਲੇ ਬਣਾਈ ਜਾਂਦਾ ਸੀ, ਅਤੇ ਉਸ ਤੋਂ ਪਹਿਲਾਂ ਹੀ ਕੀ ਹੋਇਆ, ਕੀ ਕਰਿਆ ਇਹਨਾਂ ਨੇ, ਸੰਵਿਧਾਨ ਸਭਾ ਦਾ ਗਠਨ, ਉਹ ਡਰਾਫਟਿੰਗ ਕਮੇਟੀ ਦਾ ਨਿਰਮਾਣ ਕਰ ਦਿੱਤਾ। ਇਸ ਡਰਾਫਟਿੰਗ ਕਮੇਟੀ ਦਾ ਕੰਮ ਕੀ ਸੀ ਦੋਸਤੋ? ਜਿਹੜਾ ਵੀ ਉਹ ਬੀ ਐਨ ਰਾਓ ਸੰਵਿਧਾਨ ਬਣਾ ਕੇ ਲੈ ਕੇ ਆਵੇਗਾ, ਉਸ ਵਿੱਚ ਗਲਤੀਆਂ ਜਾਂ ਪਲੱਸ ਪੁਆਇੰਟ ਕੱਢਣੇ ਨੇ। ਜੇ ਕੋਈ ਗਲਤ ਚੀਜ਼ ਲੱਗਦੀ ਹੈ ਤਾਂ ਹਟਾ ਦਿਉ, ਜੇ ਚੰਗੀ ਚੀਜ਼ ਲੱਗਦੀ ਹੈ ਤਾਂ ਰੱਖ ਲਓ। ਇਹ ਕੰਮ ਸੀ ਡਰਾਫਟਿੰਗ ਕਮੇਟੀ ਦਾ। ਇਸ ਕਮੇਟੀ ਦਾ ਨਾਮ ਡਰਾਫਟਿੰਗ ਕਮੇਟੀ ਰੱਖਿਆ ਗਿਆ, ਅਤੇ ਇਸ ਡਰਾਫਟਿੰਗ ਕਮੇਟੀ ਨੂੰ ਪ੍ਰਾਰੂਪ ਕਮੇਟੀ ਆਪਾਂ ਪੰਜਾਬੀ ਲੈਂਗੁਏਜ ਵਿੱਚ ਕਹਿ ਸਕਦੇ। ਇਸ ਡਰਾਫਟਿੰਗ ਕਮੇਟੀ ਵਿੱਚ 7 ਮੈਂਬਰ ਇਨਕਲੂਡ ਸੀ। ਡਰਾਫਟਿੰਗ ਕਮੇਟੀ ਦਾ ਚੇਅਰਮੈਨ ਸੀ ਡਾਕਟਰ ਭੀਮ ਰਾਓ ਅੰਬੇਦਕਰ। ਇੱਥੇ ਕਨਫਿਊਜ਼ ਨਾ ਹੋਇਓ, ਜਿਹੜਾ ਸੰਵਿਧਾਨ ਪ੍ਰਸਤਾਵਨਾ ਜਿਹਨੇ ਸੰਵਿਧਾਨ ਦੀ ਪ੍ਰਸਤਾਵਨਾ
ਲਈ ਸੀ ਉਹ ਸੀ ਬੀ ਐਨ ਰਾਓ, ਅਤੇ ਜਿਹੜਾ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਸੀ ਭੀਮ ਰਾਓ ਅੰਬੇਦਕਰ। ਇਗਜ਼ਾਮ ਵਿੱਚ ਹਜ਼ਾਰੋਂ ਵਾਰ ਇਹ ਕੁਐਸਚਨ ਪੁੱਛਿਆ ਗਿਆ ਹੈ, ਯਾਦ ਰੱਖਿਓ। ਡਰਾਫਟਿੰਗ ਕਮੇਟੀ ਦਾ ਚੇਅਰਮੈਨ ਕੌਣ ਸੀ? ਵੀਡੀਓ ਵਿੱਚ ਕਮੈਂਟ ਕਰਕੇ ਮੈਨੂੰ ਦੱਸ ਦਿਓ ਤੁਸੀਂ ਜੇ ਹਾਲੇ ਤੱਕ ਦੇਖੀ ਜਾਂਦੇ ਹੋ ਤਾਂ। ਡਰਾਫਟਿੰਗ ਕਮੇਟੀ ਦਾ ਗਠਨ ਕੀ ਹੋਇਆ, ਕਦੋਂ ਹੋਇਆ ਸੀ, ਇਹ ਵੀ ਪੁਆਇੰਟ ਆਉਂਦਾ ਇਗਜ਼ਾਮ ਵਿੱਚ। 29 ਅਗਸਤ 1947 ਵਿੱਚ ਜਿਹੜਾ ਡਰਾਫਟਿੰਗ ਕਮੇਟੀ ਦਾ ਗਠਨ ਹੋਇਆ ਸੀ, ਬੀ ਐਨ ਰਾਓ ਵੱਲੋਂ ਤਿਆਰ ਕੀਤਾ ਸੰਵਿਧਾਨ ਅਕਤੂਬਰ 1947 ਨੂੰ ਡਰਾਫਟਿੰਗ ਕਮੇਟੀ ਨੂੰ ਸੌਂਪ ਦਿੱਤਾ। ਬੀ ਐਨ ਰਾਓ ਕਰ ਲਿਆ ਵਿਚਾਰਾ ਤਿਆਰ, ਉਹਨੇ ਕੀ ਕੀਤਾ, ਡਰਾਫਟਿੰਗ ਕਮੇਟੀ ਨੂੰ ਸੌਂਪ ਦਿੱਤਾ ਕਿ ਹੁਣ ਤੁਸੀਂ ਚੈੱਕ ਕਰ ਲਓ ਕੀ ਸਹੀ ਲੱਗਦਾ ਕੀ ਗਲਤ ਲੱਗਦਾ। ਇਸ ਤੋਂ ਬਾਅਦ 21 ਫਰਵਰੀ 1948 ਨੂੰ ਡਰਾਫਟਿੰਗ ਕਮੇਟੀ ਸੰਵਿਧਾਨ ਵਿੱਚ ਸੌਂਪ ਦਿੱਤਾ ਗਿਆ, ਅਤੇ ਡਰਾਫਟਿੰਗ ਕਮੇਟੀ ਨੇ ਵੀ ਪੜ੍ਹ ਲਿਆ, ਗਲਤੀਆਂ ਕੱਢਣੀ ਸੀ ਜਿਹੜੀ ਕੱਢਤੀ, ਸਹੀ ਕਰਨਾ ਸੀ ਸਹੀ ਕਰਤਾ। ਉਸ ਬਾਅਦ ਕੀ ਹੋਇਆ, ਡਰਾਫਟਿੰਗ ਕਮੇਟੀ ਨੇ 21 ਫਰਵਰੀ 1948 ਨੂੰ ਇਹ ਸੰਵਿਧਾਨ ਸੀ ਜਿਹੜਾ ਬੀ ਐਨ ਰਾਓ ਨੇ ਲਿਖਿਆ ਸੀ ਉਹ ਵਾਪਿਸ ਸੰਵਿਧਾਨ ਸਭਾ ਨੂੰ ਦੇ ਦਿੱਤਾ ਓਕੇ ਕਰਕੇ। ਇਸ ਤੋਂ ਬਾਅਦ ਡਰਾਫਟਿੰਗ ਕਮੇਟੀ ਦੁਆਰਾ ਸੋਧੇ ਗਏ, ਮਤਲਬ ਕਿ ਇਸ ਦੌਰਾਨ ਡਰਾਫਟਿੰਗ ਕਮੇਟੀ ਨੇ ਕੁਝ ਸੋਧਾ ਕੀਤਾ ਇਸ ਵਿੱਚ ਸੰਵਿਧਾਨ ਵਿੱਚ, ਅਤੇ 315 ਆਰਟੀਕਲ ਬਣਾ ਦਿੱਤੇ ਅਤੇ 8 ਸ਼ਡਿਊਲ ਬਣਾ ਦਿੱਤੇ। ਹੁਣ ਕੀ ਹੋਇਆ, 26 ਅਕਤੂਬਰ 1948 ਵਿੱਚ ਸੰਵਿਧਾਨ ਸਭਾ ਵਿੱਚ ਇਹ ਸੰਵਿਧਾਨ ਨੂੰ ਪਾਰਿਤ ਕੀਤਾ ਗਿਆ। ਯਾਦ ਰੱਖੋ ਸਭ ਤੋਂ ਪਹਿਲਾਂ ਦਿਖਾਇਆ ਗਿਆ ਸੰਵਿਧਾਨ ਸਭਾ ਵਿੱਚ, ਕਦੋਂ ਦਿਖਾਇਆ ਗਿਆ, ਜੇ ਪਾਰਿਤ ਇਗਜ਼ਾਮ ਵਿੱਚ ਆ ਜਾਂਦਾ ਕੁਐਸਚਨ, ਸੰਵਿਧਾਨ ਸਭਾ ਵਿੱਚ ਸੰਵਿਧਾਨ ਨੂੰ ਪਾਰਿਤ ਕਦੋਂ ਕੀਤਾ ਗਿਆ ਤਾਂ ਯਾਦ ਰੱਖੋ 26 ਅਕਤੂਬਰ 1948 ਈਸਵੀ ਵਿੱਚ ਕੀਤਾ ਗਿਆ, ਅਤੇ ਲਾਗੂ ਨਹੀਂ ਹੋਇਆ ਹਾਲੇ, ਲਾਗੂ ਹਾਲੇ ਅਗਲੀ ਡੇਟ 'ਤੇ ਹੋਵੇਗਾ। ਸੰਵਿਧਾਨ ਸਭਾ ਨੇ 4 ਨਵੰਬਰ 1948 ਨੂੰ ਸੰਵਿਧਾਨ ਨੂੰ ਪਹਿਲੀ ਵਾਰ ਅਧਿਐਨ ਕੀਤਾ। ਇਸ ਤੋਂ ਬਾਅਦ 15 ਨਵੰਬਰ ਤੋਂ ਲੈ ਕੇ 17 ਅਕਤੂਬਰ 1949 ਈਸਵੀ ਤੋਂ ਤੱਕ ਦੁਬਾਰਾ ਅਧਿਐਨ ਕੀਤਾ। ਕੀ ਸੀ ਸਾਰੀ ਸਟੋਰੀ ਤੁਹਾਨੂੰ ਸਮਝਾ ਦੇਣਾ, ਬੀ ਐਨ ਰਾਓ ਲਿਖ ਕੇ ਲਿਆ, ਉਹਨਾਂ ਨੇ ਬੀ ਐਨ ਰਾਓ ਨੇ ਕੀ ਕਰਤਾ, ਡਰਾਫਟਿੰਗ ਕਮੇਟੀ ਯਾਨੀ ਭੀਮ ਰਾਓ ਅੰਬੇਦਕਰ ਨੂੰ ਸੰਵਿਧਾਨ ਲਿਖਿਆ ਹੋਇਆ ਦੇ ਦਿੱਤਾ। ਉਹਨਾਂ ਨੇ ਸੋਧ ਕੀਤਾ, ਡਰਾਫਟਿੰਗ ਕਮੇਟੀ ਨੇ ਸੋਧ ਕੀਤਾ, ਜੋ ਵੀ ਸਿਸਟਮ ਚੇਂਜ ਕਰਨਾ ਸੀ, ਇਨਕਲੂਡ ਕਰਨਾ ਸੀ, ਡਿਲੀਟ ਕਰਨਾ ਸੀ ਸੰਵਿਧਾਨ ਵਿੱਚੋਂ, ਕਰਕੇ ਦੁਬਾਰਾ ਫਿਰ ਸੰਵਿਧਾਨ ਸਭਾ ਨੂੰ ਫੜਾ ਦਿੱਤਾ। ਹੁਣ ਸੰਵਿਧਾਨ ਸਭਾ ਅਧਿਐਨ ਕਰ ਰਹੀ ਹੈ, 4 ਨਵੰਬਰ 1948 ਈਸਵੀ ਵਿੱਚ ਪਹਿਲੀ ਵਾਰ ਸੰਵਿਧਾਨ ਸਭਾ ਨੇ ਸੰਵਿਧਾਨ ਦਾ ਅਧਿਐਨ ਕੀਤਾ, ਪੜ੍ਹਿਆ, ਮਤਲਬ ਕਿ ਕੀ ਕੁਛ ਲਿਖਿਆ ਇਸ ਵਿੱਚ, ਸਹੀ ਹੈ ਗਲਤ ਹੈ, ਇਹ ਸਾਰਾ ਕੁਛ ਪੜ੍ਹਿਆ, ਅਤੇ 17 ਅਕਤੂਬਰ ਵਿੱਚ ਫਿਰ ਦੂਸਰੀ ਵਾਰ ਇਹਨਾਂ ਨੇ ਇਸ ਦਾ ਅਧਿਐਨ ਕੀਤਾ, ਅਤੇ ਇਸ ਤੋਂ ਬਾਅਦ ਤੀਸਰੀ ਵਾਰ ਫਿਰ ਕੀਤਾ 14 ਨਵੰਬਰ ਤੋਂ ਲੈ ਕੇ 26 ਨਵੰਬਰ ਤੱਕ 1949 ਈਸਵੀ ਤੀਸਰੀ ਵਾਰ ਅਧਿਐਨ ਕੀਤਾ। ਇਗਜ਼ਾਮ ਵਿੱਚ ਇਹ ਕੁਐਸਚਨ ਬਣਦਾ ਹੈ ਕਿ ਡਰਾਫਟਿੰਗ ਕਮੇਟੀ ਤੋਂ ਬਾਅਦ ਸੰਵਿਧਾਨ ਸਭਾ ਨੇ ਸੰਵਿਧਾਨ ਨੂੰ ਕਿੰਨੀ ਵਾਰ ਅਧਿਐਨ ਕੀਤਾ, ਤਾਂ ਯਾਦ ਰੱਖੋ ਟੋਟਲ 3 ਵਾਰ ਅਧਿਐਨ ਕੀਤਾ ਸੀ। ਡੇਟ ਡੂਟ ਨਹੀਂ ਪੁੱਛੀ ਜਾਂਦੀ, ਵੈਸੇ ਇਹ ਪੁੱਛਿਆ ਜਾਂਦਾ ਕੁਐਸਚਨ ਕਈ ਵਾਰ, ਅਤੇ ਇਸ ਤੋਂ ਬਾਅਦ ਕੀ ਹੋਇਆ, ਇਸ ਅਧਿਐਨ ਦੇ ਦੌਰਾਨ ਸੰਵਿਧਾਨ ਸਭਾ ਦੀ 11ਵਾਂ ਅਧਿਵੇਸ਼ਨ ਹੋ ਗਈ ਸੀ, ਮਤਲਬ 11ਵੀਂ ਮੀਟਿੰਗ ਸੀ ਇਹ ਸੰਵਿਧਾਨ ਸਭਾ ਦੀ। ਦੇਖੋ ਪਹਿਲੀ ਮੀਟਿੰਗ ਵਿੱਚ ਕੀ ਹੈ, ਟੈਂਪਰੇਰੀ ਅਤੇ ਪਰਮਾਨੈਂਟ ਪ੍ਰੈਜ਼ੀਡੈਂਟ ਬਣਾਏ, ਉਸ ਤੋਂ ਬਾਅਦ ਕੀ ਹੋਇਆ, ਪਹਿਲੀ ਮੀਟਿੰਗ ਵਿੱਚ ਪਰਮਾਨੈਂਟ ਬਣਾਇਆ, ਦੂਸਰੀ ਮੀਟਿੰਗ ਵਿੱਚ ਪਤਾ ਹੀ ਨਹੀਂ, ਮਤਲਬ ਯਾਦ ਰੱਖਣ ਯੋਗ ਗੱਲਾਂ ਨਹੀਂ, ਤੀਸਰੀ ਮੀਟਿੰਗ ਵਿੱਚ ਜਿਹੜਾ ਸਥਾਈ ਤੌਰ 'ਤੇ ਪ੍ਰੈਜ਼ੀਡੈਂਟ ਬਣਾ ਦਿੱਤਾ ਸੀ ਕੌਣ, ਬੀ ਐਨ ਰਾਓ, ਠੀਕ ਹੈ। ਅਤੇ ਇਸ ਤੋਂ ਬਾਅਦ ਇਸੇ ਤਰ੍ਹਾਂ ਚੱਲਦੀ ਰਹੀ ਗੱਲਾਂ ਬਾਤਾਂ, ਹੁੰਦੀ ਰਹੀ, 11ਵੀਂ ਮੀਟਿੰਗ ਹੋ ਗਈ, ਅਤੇ 11ਵੀਂ ਮੀਟਿੰਗ ਵਿੱਚ ਤੀਜੀ ਜਿਹੜਾ ਅਧਿਐਨ ਹੋਇਆ ਸੀ, ਇਹ ਵੀ ਯਾਦ ਰੱਖਿਓ ਪੁਆਇੰਟ, ਕਿ ਭਾਰਤ ਸੰਵਿਧਾਨਿਕ ਸਭਾ ਦੁਆਰਾ ਭਾਰਤੀ ਸੰਵਿਧਾਨ ਦੀ ਲਾਸਟ ਅਧਿਐਨ ਕਿਹੜੀ ਮੀਟਿੰਗ ਵਿੱਚ ਜਾਂ ਕਿਹੜੇ ਅਧਿਵੇਸ਼ਨ ਵਿੱਚ ਹੋਈ ਸੀ, 11ਵੇਂ ਅਧਿਵੇਸ਼ਨ ਵਿੱਚ ਹੋਈ ਸੀ। ਇਸ ਤਰ੍ਹਾਂ 26 ਨਵੰਬਰ 1949 ਈਸਵੀ ਵਿੱਚ 11ਵੇਂ ਅਧਿਵੇਸ਼ਨ ਵਿੱਚ ਸੰਵਿਧਾਨ ਨੂੰ ਅਡੋਪਟ ਕਰ ਲਿਆ ਗਿਆ, ਸਵੀਕਾਰ ਕਰ ਲਿਆ ਗਿਆ, ਹਾਲੇ ਵੀ ਲਾਗੂ ਨਹੀਂ ਹੋਇਆ ਸੰਵਿਧਾਨ। ਦੋਸਤੋ ਯਾਦ ਰੱਖੋ ਇਗਜ਼ਾਮ ਵਿੱਚ ਇਹ ਕੁਐਸਚਨ ਬਣਦਾ ਹੈ ਕਿ ਜਿਹੜਾ ਭਾਰਤੀ ਸੰਵਿਧਾਨ ਸੀ ਉਹ ਅਡੋਪਟ ਜਾਂ ਸਵੀਕਾਰ ਹੈ ਕਦੋਂ ਗਿਆ। 26 ਨਵੰਬਰ 1949 ਈਸਵੀ ਵਿੱਚ ਸਵੀਕਾਰਿਆ ਗਿਆ। ਇਸ ਸਮੇਂ ਸੰਵਿਧਾਨ ਦੇ 284 ਮੈਂਬਰ ਦੇ ਸਿਗਨੇਚਰ ਹੋਏ। ਇਗਜ਼ਾਮ ਵਿੱਚ ਪੁਆਇੰਟ ਬਣਦਾ ਹੈ ਕਿ ਜਦੋਂ ਸਵੀਕਾਰ ਕੀਤਾ ਗਿਆ ਸੀ ਤਾਂ ਕਿੰਨੇ ਮੈਂਬਰਾਂ ਦੇ ਸਿਗਨੇਚਰ ਹੋਏ ਸੀ, 284 ਮੈਂਬਰਾਂ ਦੇ ਸਿਗਨੇਚਰ ਹੋਏ ਸੀ, ਜਿਸ ਵਿੱਚ 8 ਮਹਿਲਾ ਮੈਂਬਰ ਦੇ ਵੀ ਸਿਗਨੇਚਰ ਹੋਏ ਸੀ। 26 ਨਵੰਬਰ 1949 ਈਸਵੀ ਵਿੱਚ 16 ਅਨੁਛੇਦ ਆਲਰੇਡੀ ਲਾਗੂ ਵੀ ਕਰ ਦਿੱਤੇ, ਮਤਲਬ ਕਿ ਜਦੋਂ ਸਵੀਕਾਰ ਕੀਤਾ ਸੀ ਉਦੋਂ ਹੀ ਇਹਨਾਂ ਨੇ ਲਾਗੂ ਕਰਤੇ, ਕਿ 16 ਆਰਟੀਕਲ ਲਾਗੂ ਕਰਤੇ, ਜਸਟ 16, ਯਾਦ ਰੱਖੋ ਇਹ ਵੀ ਪੁਆਇੰਟ। 26 ਨਵੰਬਰ 1949 ਨੂੰ ਸਿਰਫ 16 ਆਰਟੀਕਲ ਲਾਗੂ ਹੋਏ ਸੀ। ਇਸ ਤੋਂ ਬਾਅਦ ਕਿ 12ਵਾਂ ਅਧਿਵੇਸ਼ਨ 12ਵੀਂ ਮੀਟਿੰਗ ਹੁੰਦੀ ਹੈ ਸੰਵਿਧਾਨ ਸਭਾ ਦੀ, 24 ਜਨਵਰੀ 1950। ਇਸ ਦੇ ਦੌਰਾਨ ਸੰਵਿਧਾਨ ਸਭਾ ਦੇ ਚੇਅਰਮੈਨ ਡਾਕਟਰ ਰਜਿੰਦਰ ਪ੍ਰਸ਼ਾਦ ਨੇ ਭਾਰਤ ਦਾ ਪਹਿਲਾ ਰਾਸ਼ਟਰਪਤੀ ਵੀ ਬਣਾ ਦਿੱਤਾ ਗਿਆ। ਹਾਂ, ਇਹ ਦੋ ਪੁਆਇੰਟ ਆ ਗਏ ਇੱਥੇ। 12ਵੀਂ ਮੀਟਿੰਗ ਕਦੋਂ ਹੋਈ, 12ਵਾਂ ਅਧਿਵੇਸ਼ਨ ਕਦੋਂ ਹੋਇਆ ਸੀ, 24 ਜਨਵਰੀ 1950।
ਅਤੇ ਡਾਕਟਰ ਰਜਿੰਦਰ ਪ੍ਰਸਾਦ ਜੋ ਆਪਣਾ ਪਹਿਲਾ ਪ੍ਰੈਜ਼ੀਡੈਂਟ ਸੀ ਉਹ ਕਦੋਂ ਬਣਾਇਆ ਗਿਆ ਸੀ, ਉਹ ਵੀ 24 ਜਨਵਰੀ 1950 ਨੂੰ ਇਹ ਜਿਹੜਾ ਪ੍ਰੈਜ਼ੀਡੈਂਟ ਜਾਂ ਰਾਸ਼ਟਰਪਤੀ ਬਣਾਇਆ ਗਿਆ ਸੀ। ਅਤੇ ਸੰਵਿਧਾਨ ਸਭਾ ਦੀ ਮੀਟਿੰਗ ਹੋਈ ਜਿਸ ਵਿੱਚ ਫੈਸਲਾ ਲਿਆ ਗਿਆ ਕਿ 26 ਜਨਵਰੀ 1950 ਤੋਂ ਹੀ ਭਾਰਤੀ ਸੰਵਿਧਾਨ ਲਾਗੂ ਹੋ ਜਾਵੇਗਾ। ਹੁਣ ਬਰੀਫਲੀ ਸਮਝੋ ਕੀ ਹੋਇਆ। 12ਵੀਂ ਮੀਟਿੰਗ ਸੀ ਸੰਵਿਧਾਨ ਸਭਾ ਦੀ, 24 ਜਨਵਰੀ ਨੂੰ ਸੀ ਇਹ ਮੀਟਿੰਗ। ਉਸ ਦਿਨ ਕੀ ਕੀਤਾ ਇਹਨਾਂ ਨੇ, ਡਾਕਟਰ ਰਜਿੰਦਰ ਪ੍ਰਸਾਦ ਨੂੰ ਪ੍ਰੈਜ਼ੀਡੈਂਟ ਬਣਾ ਦਿੱਤਾ। ਅਤੇ ਉਸ ਤੋਂ ਬਾਅਦ ਗੱਲਾਂ ਹੋਈਆਂ, ਮੀਟਿੰਗ ਹੋਈ, ਅਤੇ ਕੀ ਕੀਤਾ ਇਹਨਾਂ ਨੇ ਨਿਰਣਾ ਲਿੱਤਾ ਕਿ ਆਪਾਂ ਸਾਰੇ ਮਿਲ ਕੇ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਨੂੰ ਲਾਗੂ ਕਰ ਦਾਂਗੇ। ਐਗਜੈਕਟ ਡੇਟ ਆ ਭਾਰਤੀ ਸੰਵਿਧਾਨ ਲਾਗੂ ਹੋਣ ਦੀ, 26 ਜਨਵਰੀ 1950। ਓਕੇ ਦੋਸਤੋ, ਅਤੇ ਇਸ ਤੋਂ ਬਾਅਦ ਕੀ ਹੋਇਆ, ਕੁਝ ਇੰਪੋਰਟੈਂਟ ਪੁਆਇੰਟ ਵੀ ਯਾਦ ਰੱਖ ਲਓ, ਪੁੱਛੇ ਜਾਂਦੇ ਨੇ ਐਗਜ਼ਾਮ ਵਿੱਚ। ਸੰਵਿਧਾਨ ਬਣਾਉਣ ਵਿੱਚ ਕਿੰਨਾ ਟਾਈਮ ਲੱਗਿਆ ਸੀ, 2 ਸਾਲ 11 ਮਹੀਨੇ 18 ਦਿਨ ਲੱਗੇ ਸੀ ਐਗਜ਼ਾਮ ਵਿੱਚ, ਬਹੁਤ ਵਾਰ ਐਗਜ਼ਾਮ ਪੁੱਛਿਆ ਲੱਗਿਆ। ਐਗਜ਼ੈਕਟ ਟਾਈਮ ਯਾਦ ਰੱਖਿਓ, 2 ਸਾਲ 11 ਮਹੀਨੇ 18 ਦਿਨ। ਦੁਬਾਰਾ ਰਿਪੀਟ ਕਰੋ, 2 ਸਾਲ 11 ਮਹੀਨੇ 18 ਦਿਨ। ਇਸ ਤੋਂ ਬਾਅਦ ਸੰਵਿਧਾਨ ਬਣਾਉਣ ਵਿੱਚ ਕਿੰਨਾ ਖਰਚਾ ਆਇਆ ਸੀ, ਟੋਟਲ 63 ਲੱਖ ਰੁਪਇਆ ਖਰਚਾ ਆਇਆ ਸੀ ਉਸ ਟਾਈਮ। ਇਸ ਤੋਂ ਬਾਅਦ ਸੰਵਿਧਾਨ ਸਭਾ ਵਿੱਚ ਕਿੰਨੇ, ਜਿਹੜਾ ਸੰਵਿਧਾਨ ਆਪਣਾ 26 ਜਨਵਰੀ 1950 ਨੂੰ ਲਾਗੂ ਕਰ ਦਿੱਤਾ, ਉਸ ਵਿੱਚ ਕਿੰਨੇ ਆਰਟੀਕਲ, ਕਿੰਨੀ ਅਨੁਸੂਚੀ, ਕਿੰਨੇ ਭਾਗ ਸੀ, ਤਾਂ ਟੋਟਲ 395 ਆਰਟੀਕਲ ਸੀ ਜਦੋਂ ਬਣ ਕੇ ਤਿਆਰ ਹੋਏ ਸੰਵਿਧਾਨ। ਉਸ ਵਿੱਚ 8 ਅਨੁਸੂਚੀਆਂ ਸੀ ਅਤੇ 22 ਭਾਗ ਸੀ। ਇਹ ਦੁਨੀਆ ਦਾ ਸਭ ਤੋਂ ਲਿਖਿਤ ਸੰਵਿਧਾਨ ਐਗਜ਼ਾਮ ਵਿੱਚ ਪੁਆਇੰਟ ਬਣਦਾ ਹੈ ਕਿ ਸਭ ਤੋਂ ਵੱਡਾ ਭਾਰਤੀ ਸੰਵਿਧਾਨ, ਮਤਲਬ ਸਭ ਤੋਂ ਵੱਡਾ ਲਿਖਤੀ ਸੰਵਿਧਾਨ ਕਿਹੜੇ ਦੇਸ਼ ਦਾ ਹੈ, ਇਹ ਜਿਹੜਾ ਹੈ ਭਾਰਤੀ ਸੰਵਿਧਾਨ ਹੈ। ਭਾਰਤੀ ਸੰਵਿਧਾਨ ਬਣਾਉਣ ਵਿੱਚ 60 ਦੇਸ਼ਾਂ ਦੀ ਜਿਹੜੀ ਮਦਦ ਲਿੱਤੀ ਗਈ ਸੀ, ਮਤਲਬ ਜਿਹੜਾ ਬੀਐਨਆਰ ਆਊ ਸੀ ਉਹਨਾਂ ਨੇ 60 ਦੇਸ਼ਾਂ ਵਿੱਚ ਗਿਆ, ਉਹਨਾਂ ਦਾ ਸੰਵਿਧਾਨ ਦਾ ਅਧਿਐਨ ਕੀਤਾ, ਜਿਹੜੀ ਜਿਹੜੀ ਚੀਜ਼ਾਂ ਉਹਨਾਂ ਨੂੰ ਚੰਗੀ ਲੱਗੀ ਉਹ ਆਪਣੇ ਇੰਡੀਅਨ ਸੰਵਿਧਾਨ ਵਿੱਚ ਇੰਕਲੂਡ ਕਰ ਲਿਆ। ਓਕੇ ਦੋਸਤੋ, ਆਈ ਹੋਪ ਜਿਹੜੀ ਗੱਲ ਮੈਂ ਤੁਹਾਨੂੰ ਸਮਝਾਈ ਹੈ ਇਹ ਤੁਹਾਡੀ ਕਲੀਅਰ ਹੋ ਗਈ ਹੋਵੇਗੀ। ਸਮਾਂ ਸਟੋਰੀ ਤੁਹਾਨੂੰ ਸਮਝਾ ਦਿੱਤੀ ਜਿਵੇਂ ਫਿਲਮ ਦੀ ਸਟੋਰੀ ਹੁੰਦੀ ਹੈ। ਓਕੇ, ਇਸ ਤੋਂ ਬਾਅਦ ਕੁਝ ਕਮੇਟੀਆਂ ਦੇ ਨਾਮ ਯਾਦ ਰੱਖ ਲਓ, ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ ਕਿਹੜੀ ਕਮੇਟੀ ਦਾ ਕੌਣ ਚੇਅਰਮੈਨ ਸੀ, ਤਾਂ ਇਹ ਰਾਈਟ ਡਾਊਨ ਜ਼ਰੂਰ ਕਰ ਲਓ, ਹੈਸਟ ਸਟਾਰ ਲਗਾ ਲਿਓ ਕਿਉਂਕਿ ਕਾਫੀ ਇੰਪੋਰਟੈਂਟ ਨੇ। ਸਭ ਤੋਂ ਪਹਿਲਾਂ ਕਮੇਟੀ ਆ ਜਿਹੜੀ ਡਰਾਫਟਿੰਗ ਕਮੇਟੀ ਆ ਉਸਦਾ ਚੇਅਰਮੈਨ ਸੀ ਭੀਮ ਰਾਓ ਅੰਬੇਦਕਰ। ਕਨਫਿਊਜ਼ ਨਾ ਹੋ, ਬੱਚੇ ਕਨਫਿਊਜ਼ ਹੋ ਜਾਂਦੇ ਨੇ ਕਿ ਬੀਐਨ ਰਾਓ ਲਿਖ ਦਿੰਦੇ ਨੇ ਕਈ ਵਾਰ ਜਾਂ ਕੋਈ ਹੋਰ ਨਾਮ ਲਿਖ ਦਿੰਦੇ ਨੇ, ਤਾਂ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਸੀ ਭੀਮ ਰਾਓ ਅੰਬੇਦਕਰ। ਅਤੇ ਇਸ ਤੋਂ ਇਲਾਵਾ ਫੰਡਾਮੈਂਟਲ ਰਾਈਟਸ ਕਮੇਟੀ ਸੀ ਜਿਸ ਦਾ ਚੇਅਰਮੈਨ ਸੀ ਸਰਦਾਰ ਵੱਲਭ ਭਾਈ ਪਟੇਲ। ਅਤੇ ਇਸ ਤੋਂ ਇਲਾਵਾ ਅਲਪ ਸੰਖਿਅਕ ਕਮੇਟੀ ਸੀ ਕਿ ਜਿਸ ਦਾ ਵੀ ਜਿਹੜਾ ਚੇਅਰਮੈਨ ਸੀ ਉਹ ਸਰਦਾਰ ਵੱਲਭ ਭਾਈ ਪਟੇਲ ਸੀ। ਇਸ ਤੋਂ ਇਲਾਵਾ ਚੰਡਾ ਕਮੇਟੀ ਸੀ। ਚੰਡਾ ਕਮੇਟੀ ਐਗਜ਼ਾਮ ਵਿੱਚ ਕੁਐਸਚਨ ਕੀ ਪੁੱਛਿਆ ਜਾਂਦਾ, ਇੱਕ ਤਾਂ 1921 ਈਸਵੀ ਵਿੱਚ ਹੋਏ ਆਈ ਸੀ ਚੰਡਾ ਕਮੇਟੀ, ਉਸਦਾ ਚੇਅਰਮੈਨ ਕੋਈ ਹੋਰ ਸੀ, ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਸਦਾ, ਐਮ ਐਨ ਐਸ ਮੈਨਨ ਇਸ ਤਰ੍ਹਾਂ ਦਾ ਨਾਮ ਸੀ ਉਸਦਾ। ਅਤੇ ਜਿਹੜੀ ਭਾਰਤੀ ਸੰਵਿਧਾਨ ਦੀ ਝੰਡਾ ਕਮੇਟੀ ਸੀ ਉਸਦਾ ਜਿਹੜਾ ਪ੍ਰੈਜ਼ੀਡੈਂਟ ਸੀ ਰਜਿੰਦਰ ਪ੍ਰਸਾਦ ਸੀ। ਇਸ ਤੋਂ ਇਲਾਵਾ ਨਿਆਂ ਸਭਾ ਦੀ ਕਮੇਟੀ ਸੀ, ਇੱਕ ਨਿਯਮ ਸਭਾ ਦੀ ਕਮੇਟੀ ਸੀ, ਉਸਦਾ ਵੀ ਪ੍ਰੈਜ਼ੀਡੈਂਟ ਸੀ ਜਿਹੜਾ ਰਜਿੰਦਰ ਪ੍ਰਸਾਦ। ਅਤੇ ਰਿਆਸਤ ਸਭਾ ਦਾ ਵੀ ਚੇਅਰਮੈਨ ਸੀ ਰਜਿੰਦਰ ਪ੍ਰਸਾਦ। ਇਸ ਤੋਂ ਇਲਾਵਾ ਸੰਵਿਧਾਨਿਕ ਦਾ ਸਭਾ ਦਾ ਚੇਅਰਮੈਨ ਕੌਣ ਸੀ, ਜਵਾਹਰ ਲਾਲ ਨਹਿਰੂ। ਇਸ ਤੋਂ ਇਲਾਵਾ ਰਾਜ ਸੰਵਿਧਾਨਕ ਸਭਾ ਦਾ ਚੇਅਰਮੈਨ ਸੀ ਸਰਦਾਰ ਵੱਲਭ ਭਾਈ ਪਟੇਲ। ਓਕੇ ਦੋਸਤੋ, ਉਮੀਦ ਹੈ ਸਾਰੀ ਗੱਲ ਤੁਹਾਨੂੰ ਸਮਝ 'ਚ ਆ ਗਈ। ਬਾਅਦ 'ਚ ਨੈਕਸਟ ਵੀਡੀਓ ਵਿੱਚ ਆਪਾਂ ਇੰਟਰਿਮ ਗੌਰਮੈਂਟ ਬਾਰੇ ਗੱਲ ਕਰਾਂਗੇ, ਇਹ ਵੀ ਕਾਫੀ ਇੰਪੋਰਟੈਂਟ ਹੈ ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ। ਮੈਨੂੰ ਵੀਡੀਓ ਵਿੱਚ ਕਮੈਂਟ ਕਰਕੇ ਦੱਸ ਦਿਓ ਕਿ ਸਾਰੀ ਸਟੋਰੀ ਤੁਹਾਨੂੰ ਸੰਵਿਧਾਨ ਸਭਾ ਦੀ ਸਮਝ 'ਚ ਆ ਗਈ, ਯੈਸ ਜਾਂ ਨੋ।